इन्होंने खीदी सी कानून के मुताबिक थोड़ा कोई हक नहीं गया, वह अपनी मर्जी के ननान नूं दे गया, अपनी कुड़ी नूं दे गया, जां मामे की कुड़ी नूं दे गया। खरीदी दे विच हुण भाजी मैनूं बेदा फेर नहीं हो रहा, क्योंकि मैं मेरे घर वाले ने सारी कमाई की है। आई नो, बट हुण टेक्निकल तौर पर हुण ये तुसीं कोई वकील किया? हाँ जी, असीं केस किया आ। थोड़ी ननान थोड़े नाल बोलदी नहीं? नहीं बोलती है, मैं फोन करा तो करा, नहीं तो okay, नहीं करती। नंबर है उन्होंने? हाँ नंबर, मैं हाँ जी, मैं नंबर नाल भेजा फोटो से। सब भेजा सर, सब नंबर है, एक मिनट डायल करो प्लीज। कुलदीप जी, थोड़ा नाम कुलदीप है या कुलजीत है? कुलवीर। कुलवीर। कुलवीर कैला। हाँ जी कुलवीर जी, सत श्रीकाल जी। सत श्रीकाल भाजी। कुलवीर कौर, मैं थोड़े नाल गलबात करा और प्रोसीड करा स्टोरी नूं, मैं आगे लेनी चाहवां कंसेंट कि थोड़ी स्टोरी टेलीकास्ट ते ब्रॉडकास्ट करन दी इजाजत ले रहे हां, आगे दियो। हां जी हां जी जी, फोन ते मैं गल कर सकदी हां। कुलवीर, कुलवीर थोड़ा पंजाब तो पिंड केड़ा? मेरे सोहरे टुट कलाया। नहीं, थोड़ा पिंड है, थोड़ा जन्म जन्म मेरा मेरा जन्म स्थान दादूवाल है। दादूवाल तो थोड़ा जन्म दादूवाल होया? हां जी। थोड़े माता पिता नाम की सी? मेरे पिता दा नाम प्रीतम सिंह जौल, माता दा नाम नछत्र कौर जौल। नछत्र कौर जौल। हां जी। ए दादूवाल ए केड़े किथे क पंदा है? नूरमल पंदा। नकोटा रोड ते फगवाड़ा लागे शहर पंदा। अच्छा, उथे नकोटा रोड समरामा दे कोल। हाँ जी, समरामा दी कोल। दादूवाल, ठीक है। सो तुहाडी माता पिता इंडिया ने? नहीं, उन्हां दी डेथ हो चुकी है, इत्थे डेथ हुई है। दादा जी तुहाडे भरा वी ने? हाँ जी, मेरे दो ब्रदर, तीन ब्रदर सीगे, एक दी डेथ हो गई है, दो ब्रदर इत्थे आ गए। कैनेडा च ने? ओ कैनेडा च। हाँ जी। की नाम उन्हां दे? गुरमुख सिंह जो, हरदीप सिंह जो। जी तुहाडे किन्ने बच्चे ने? मेरा इक्को ही बेटा आ। किन्नी उम्र दा? 27 साल अमरगढ़। जिले मेनू जिला नहीं पता है, खमाणू दे कोल सी मेरा खिल। केड़े साल शादी हुई थोड़ी? मेरी हुई सी 93 च। 1993 विच? हां जी। ए लव मैरिज सी? अरेंज नहीं, अरेंज मैरिज सी, मैं इधरों गई सी ब्याह कराउण। तुसी कैनेडा तो जाके ब्याह कराया सी? हां जी। तुसी तुहाडे हस्बैंड दा नाम की सी उसदा? करमवीर सिंह कलेर। करमजीत सिंह? करमवीर। करमवीर। करमवीर कलेर। हां जी, सिंह कलेर। हां जी। ए केड़ा सौरा सी? सौरा पिंड केड़ा सी तुहाडा? इह अमरगढ़ पिंड सी। अमरगढ़ सीगा, ठीक है। हां जी, ते रहंदे चंडीगढ़ ही सीगे। हां जी, चंडीगढ़ सीगे। सो तुसी इन्हां नूं कैनेडा लेके आए फिर? हां जी। किन्ना समां रहे तुहाडे नाल? असी 7.5 साल। हां जी, 7.5 साल रहे। तुसी बच्चे नूं जन्म दित्ता? इस लड़का आया, ये लड़का तुहाडे उस ब्याह दा आया? हां जी। ये लड़का हुण मैरिड है जां अनमैरिड है? नहीं, अनमैरिड है। हां, तुहाडे नाल रहिंदा इस वेले? हां जी, नहीं जिदा ज्यादा उहनां नाल रहिंदा, मेरे नाल वी आउंदा जांदा रहिंदा। हां जी, मतलब अपने अपना काम करता। हाँ जी। ओके, सो ये अपने जिहड़े दादा दादी आ जां चाचा चाची उन्हां नाल रहिंदा? हाँ जी, चाचा चाचा, चाचा चाची, दादा दादी नाल उन्हां नाल रहिंदा। तुहाडे नाल, तुहाडे नाल वी आउंदा जांदा आ? हाँ जी। तुसीं जां तुसीं आउंदे हो? एक मैं गल कर सकदी हां जी? हाँ जी, जे तुसीं पिछली हिस्ट्री ना, ठीक है, मैं अपनी बारी गल करना चाहनी। नो प्रॉब्लम, बट मैं इस तरह भी पुछांगा कि तुहाडा कारण की सी दोबारा शादी कराउण दा? तुहाडे हस्बैंड दी डैथ हो गई सी? ਨਹੀਂ, ਉਹਦੀ ਡੈਥ ਨਹੀਂ ਸੀ, ਉਹਦੀ ਡੈਥ ਹੋਈ ਆ ਹੁਣ, ਜਿਹੜਾ ਹੁਣ ਸੀਗਾ ਟੁੱਟ ਕਲਾਂ ਵਾਲਾ। ਆਈ ਸੀ, ਮਤਲਬ ਤੁਹਾਡੀ ਡਿਵੋਰਸ ਹੋਇਆ ਸੀ? ਹਾਂਜੀ, ਤੁਹਾਡਾ ਪਹਿਲੇ ਹਸਬੈਂਡ ਦਾ ਡਿਵੋਰਸ ਹੋਇਆ? ਹਾਂਜੀ। ਓਕੇ, ਸੋ ਸੋਰੀ, ਆਈ ਵਾਂਟ ਆਸਕ ਯੂ ਇਫ ਯੂ ਸੇ ਨੋ ਨੋ। ਸੋ ਤੁਸੀਂ ਦੂਜੀ ਸ਼ਾਦੀ ਜਿਹੜੀ ਆ ਕਰਾਈ ਆ, ਦੂਜੀ ਸ਼ਾਦੀ ਫਿਰ ਲਵ ਮੈਰਿਜ ਕਰਾਈ? ਨਹੀਂ ਜੀ, ਅਰੇਂਜ ਮੈਰਿਜ ਸੀ ਉਹਦੀ। ਉਹਦਾ ਨਾਮ ਕੀ ਹੈ? ਸਤਨਾਮ ਸਿੰਘ ਕੈਲਾ। ਸਤਨਾਮ ਸਿੰਘ ਕੈਲਾ। ਕੈਲਾ। ਇਹਨਾਂ ਦੀ ਤਸਵੀਰ ਦਿਖਾ ਦਿਓ, ਓਪਨ ਕਰ ਦਿਓ ਤਸਵੀਰ ਇਹਨਾਂ ਦੀ। ਸੋ ਜਿਹੜੀ ਤੁਸੀਂ ਫੋਟੋ ਭੇਜੀ ਆ, ਇਹ ਸਤਨਾਮ ਸਿੰਘ ਦੀ ਸਾਡੇ ਕੋਲ? ਹਾਂਜੀ, ਸ਼ਰਟ ਵਾਲੀ ਮੈਂ ਆਪਣੀ ਮੈਰਿਜ ਵਾਲੀ ਭੇਜੀ ਆ ਭਾਜੀ। ਇੱਕ ਮੈਂ ਆਪਣੀ ਫੇਸ ਦਿਖਾਲਣਾ ਨਹੀਂ ਚਾਹੁੰਦੀ, ਜੇ ਵੀਡੀਓ ਕਾਲ ਹੋਈ।
ਅਸੀਂ ਆਈਡੈਂਟੀਫਾਈ ਕਿਵੇਂ ਕਰਾਂਗੇ ਤੁਹਾਡੇ ਕੇਸ ਨੂੰ? ਉਹ ਚਲੋ ਠੀਕ ਹੈ, ਕੋਈ ਗੱਲ ਨਹੀਂ, ਫਿਰ ਠੀਕ ਹੈ, ਕੋਈ ਨਹੀਂ, ਹਾਂਜੀ ਕੋਈ ਨਹੀਂ, ਯੂ ਮੇਕ ਯੋਰ ਮਾਈਂਡ, ਹਾਂਜੀ ਕਿਉਂਕਿ ਆਈਡੈਂਟੀਫਾਈ ਕਰਨ ਵਾਸਤੇ ਤੁਹਾਡੀ ਤਸਵੀਰ ਜ਼ਰੂਰੀ ਹੈ, ਤੁਸੀਂ ਮੈਨੂੰ ਆਗਿਆ ਦਿੰਦੇ ਹੋ ਮੈਂ ਪ੍ਰੋਸੀਡ ਕਰਾਂਗਾ, ਨਹੀਂ ਮੈਂ ਰੋਕ ਦੇਵਾਂਗਾ ਰਾਈਟ ਵੇ, ਕਿਉਂਕਿ ਕੇਸ ਨੂੰ ਪ੍ਰੋਸੀਡ ਕਰਨਾ, ਤੁਸੀਂ ਇਨਸਾਫ ਲੈਣਾ, ਤੁਹਾਨੂੰ ਜ਼ਮੀਨ ਦਾ ਰੌਲਾ ਆ। ਹਾਂਜੀ ਚਲੋ ਠੀਕ ਹੈ, ਨਹੀਂ ਮੈਂ ਇਜਾਜ਼ਤ ਦਿੰਦੀ ਹਾਂ, ਹਾਂਜੀ ਓਕੇ ਜੀ। ਅੱਗੇ ਜੀ ਦੋਨਾਂ ਨੂੰ ਤਸਵੀਰਾਂ ਨੂੰ ਬਿਲਕੁਲ ਯੂ ਕੈਨ ਸ਼ੋ ਇਟ। ਅੱਛਾ ਸਤਨਾਮ ਕੈਲਾ ਤੁਹਾਡਾ ਹਸਬੰਡ ਸੀਗਾ, ਹਾਂਜੀ, ਇਹਦੇ ਨਾਲ ਤੁਸੀਂ ਫਿਰ ਸ਼ਾਦੀ ਕਦੋਂ ਕੀਤੀ? ਮੇਰੀ 2005 'ਚ ਹੋਈ ਸੀ। ਕਿਹੜੀ ਜਗ੍ਹਾ ਹੋਈ? ਇੱਥੇ ਬੈਨਕੋਵਰ, ਹਾਂਜੀ ਕਾਲੀ ਸਿੰਘ ਗੁਰਦੁਆਰੇ, ਹਾਂਜੀ। ਇਹ ਇਹਦੀ ਸ਼ਾਦੀ ਵੀ ਪਹਿਲੀ ਸੀ? ਹਾਂਜੀ ਪਹਿਲੀ ਪਹਿਲੀ ਸੀਗੀ, ਪਰ ਪਹਿਲਾਂ ਇਹਨੇ ਕਰਾਈ ਸੀਗੀ, ਉਹ ਪਤਾ ਨਹੀਂ ਜੀ ਫੇਕ ਹੋ ਗਈ ਸੀ, ਮੈਨੂੰ ਨਹੀਂ ਸੀ ਦੱਸਿਆ, ਮੇਰੇ ਲਈ ਉਹ ਪਹਿਲੀ ਕਹਿੰਦੇ ਸੀਗੇ। ਓਕੇ 2005 ਦੇ ਵਿੱਚ ਤੁਹਾਡੀ ਦੂਜੀ ਸ਼ਾਦੀ ਹੁੰਦੀ ਹੈ ਸਤਨਾਮ ਸਿੰਘ ਕੈਲੇ ਨਾਲ, ਇਹ ਕਿੱਥੋਂ ਦਾ ਕੈਲਾ, ਕਿੱਥੋਂ ਪੰਜਾਬ ਤੋਂ, ਉਦੋਂ ਕਿੱਥੋਂ ਦੇ ਨੇ? ਇਹ ਟੁੱਟ ਕਲਾਂ ਦੇ। ਇਹ ਟੁੱਟ ਕਲਾਂ ਵੀ ਜਲੰਧਰ 'ਚ ਆ? ਹਾਂਜੀ ਜਲੰਧਰ 'ਚ ਹੀ ਆਏ ਸੀ। ਸੋ ਇਹਦੇ ਨਾਲ ਤੁਹਾਡੀ ਜ਼ਿੰਦਗੀ ਫੇਰ ਟੁੱਟ ਗਈ ਜਦੋਂ ਇਹਨਾਂ ਦੀ ਡੈਥ ਹੋ ਗਈ? ਓ ਆਈ ਐਮ ਸੌਰੀ। ਤੁਹਾਡੇ ਨਾਲ ਕਿੰਨੇ ਸਾਲ ਰਹੇ ਨੇ ਇਹ? ਅਸੀਂ 4.5 ਸਾਲ ਰਹੇ ਹਾਂ ਜੀ। 4.5 ਸਾਲ, ਜਾਣ ਕੇ 2009 ਤੱਕ ਰਹੇ ਤੁਸੀਂ ਆਲਮੋਸਟ? ਹਾਂਜੀ 2009 'ਚ ਹੋਈ ਆ। ਹਾਂਜੀ ਡੈਥ ਕਿਵੇਂ ਹੋਈ? ਡੈਥ ਇਹਨਾਂ ਦੇ ਸਿਰ ਵਿੱਚ ਸੀਗਾ, ਚੈਸਟ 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 ਬਿਮਾਰੀ ਕੋਈ, ਜਿੱਦਾਂ ਕੋਈ ਟਿਊਮਰ ਹੀ ਕੋਈ ਸੀਗਾ, ਜਿੱਦਾਂ ਬ੍ਰੇਨ ਦੀ ਨਾਲੀ ਬਲੌਕ ਹੋਈ ਸੀ। ਇਹ ਇਮੀਗ੍ਰੇਸ਼ਨ ਮਿਲੀ ਹੋਈ ਸੀ ਇਹਨਾਂ ਨੂੰ ਕੈਨੇਡਾ ਦੀ? ਨਹੀਂ ਕੱਚੇ ਸੀਗੇ। ਤੁਹਾਨੂੰ ਪੱਕੇ ਨਹੀਂ ਕਰਾਏ ਤੁਸੀਂ ਫਿਰ 6 ਸਾਲ 'ਚ ਪੱਕੇ ਹੋਏ? ਮੈਂ ਟਰਾਈ ਕਰਦੀ ਸੀ, ਜਿੱਦਾਂ ਇਹ ਕੰਮ ਕਰਦੇ ਸੀਗੇ ਤਾਂ ਕਹਿੰਦੇ ਸੀ ਤੈਨੂੰ ਏਪੀ ਕੀ ਕਾਹਲੀ ਹੈ, ਜਿੱਦਾਂ ਵੀ ਅਸੀਂ ਮੈਂ ਆਪੇ ਕਰ ਲਊਂਗਾ, ਮੈਂ ਆਪੇ ਕਰ ਲਊਂਗਾ, ਤੇ ਫਿਰ ਮੈਂ ਅਪਲਾਈ ਕੀਤਾ ਸੀਗਾ। ਤੇ ਤੁਹਾਡੇ ਆਪਣੇ ਕੁਲਵੀਰ ਦਾ ਬੱਚਾ ਵੀ ਹੈ ਤੁਹਾਡੇ ਦੂਜੀ ਮੈਰਿਜ ਦਾ? ਨਹੀਂ ਭਾਜੀ, ਬੱਚਾ ਮਿਸ ਕੈਰਿਜ ਤੋਂ ਹੋਇਆ ਪਰ ਬੱਚਾ ਨਹੀਂ। ਓ ਵੈਰੀ ਸੈਡ। ਤੁਸੀਂ ਬੱਚੇ ਲੈਣ ਦੀ ਕੋਸ਼ਿਸ਼ ਕੀਤੀ ਕਿ ਬੱਚਾ ਨਹੀਂ ਤੁਸੀਂ ਸਫਲ ਹੋ ਸਕੇ? ਹਾਂਜੀ ਦੋ ਵਾਰੀ ਜਿੱਦਾਂ ਲੌਸ ਹੋ ਗਿਆ। ਤੁਹਾਡੇ ਇਹ ਟੁੱਟ ਕਲਾ, ਤੁਹਾਡੇ ਸਹੁਰੇ ਦਾ ਨਾਮ ਕੀ ਹੈ ਜਿਹੜਾ ਸਤਨਾਮ ਸਿੰਘ ਦੇ ਫਾਦਰ ਕਿੱਥੇ ਨੇ? ਮਹਿੰਦਰ ਸਿੰਘ ਕੱਲਾ, ਉਹਨਾਂ ਦੀ ਵੀ ਡੈਥ ਹੋ ਚੁੱਕੀ ਆ। ਮਦਰ, ਤੁਹਾਡੀ ਸੱਸ ਦਾ ਨਾਮ ਕੀ ਹੈ? ਉਹਦਾ ਦਰਸ਼ਨ ਕੌਰ ਕੱਲਾ, ਉਹਨਾਂ ਦੀ ਵੀ ਮਦਰ ਦੀ ਵੀ ਡੈਥ ਹੋ ਚੁੱਕੀ ਆ। ਤੁਹਾਡਾ ਜੇਠ ਜਠਾਣੀ ਵੀ ਕੋਈ? ਕੋਈ ਨਹੀਂ ਹੈਗਾ। ਨਣਾਨ ਕਿੱਥੇ ਇਸ ਵੇਲੇ? ਉਹ ਇੰਡੀਆ ਹੀ ਆ, ਪਿੰਡ ਮੋਤੀਪੁਰ। ਮੋਤੀਪੁਰ, ਹਾਂਜੀ ਮੋਤੀਪੁਰ। ਨਣਾਨ ਦਾ ਨਾਮ ਕੀ ਹੈ? ਸਾਡੇ ਵੱਲੋਂ ਮਨਜੀਤ ਕੌਰ ਆ, ਸਹੁਰਿਆਂ ਦੀ ਫੈਮਿਲੀ ਕੋਲੋਂ ਹਰਜੀਤ ਕੌਰ ਆ। ਤੁਸੀਂ ਲਾਮਾ ਗੁਰਦੁਆਰਾ ਲੈਂਗੇ ਜਾ ਕੇ? ਹਾਂਜੀ ਮੈਂ ਲਾਮਾ ਦੀਆਂ ਫੋਟੋ ਭੇਜੀਆਂ ਤੁਹਾਨੂੰ। ਤੁਸੀਂ ਕੋਰਟ ਮੈਰਿਜ ਰਜਿਸਟਰ ਕਰਾਈ ਕੈਨੇਡਾ ਵਿੱਚ? ਹਾਂਜੀ ਸਾਰਾ ਕੁਛ, ਮੇਰੇ ਕੋਲ ਮੈਰਿਜ ਸਰਟੀਫਿਕੇਟ ਹੈਗਾ ਆ। ਵਿਆਹ ਹੋਣ ਤੋਂ ਜਦੋਂ ਤੁਹਾਡਾ ਵਿਆਹ ਹੋਇਆ ਤੁਹਾਡੇ ਸੱਸ ਸਹੁਰੇ ਜੀਂਦੇ ਸੀ? ਮੇਰਾ ਸਹੁਰਾ ਜੀਂਦਾ ਸੀ, ਸੱਸ ਤਾਂ ਮੇਰੇ ਵਿਆਹ ਤੋਂ ਪਹਿਲਾਂ ਹੀ ਮੁੱਕੀ, 2000 ਚ ਮੌਕੇ ਸੀ। ਆਈ ਸੀ, ਪਹਿਲਾਂ ਮੌਕੇ ਸੀ। ਤੇ ਤੁਸੀਂ ਵਿਆਹ ਕਰਾ ਕੇ ਇੰਡੀਆ ਗਏ ਵੀ ਆ ਆਪਣੇ? ਹਾਂਜੀ ਮੈਂ ਬਹੁਤ ਵਾਰੀ ਗਈ ਆ। ਪਹਿਲਾ ਟ੍ਰਿਪ ਮੈਂ 2006 ਚ ਗਈ ਸੀ। ਅੱਛਾ, ਹਸਬੰਡ ਨਹੀਂ ਗਿਆ ਕਿ ਤੁਸੀਂ ਇਕੱਲੇ ਗਏ ਆ? ਹਾਂਜੀ ਉਦੋਂ ਇਹ ਨਹੀਂ ਸੀ ਜਾ ਸਕਦੇ। ਇਹ ਵੀ ਪੱਕੇ ਕਦੋਂ ਹੋਏ ਸੀ? ਪੱਕੇ ਹੋਏ ਨਹੀਂ ਗਏ, ਜਿੱਦਾਂ ਫਾਈਲ ਲਾਈ ਹੋ ਸੀਗੀ। ਇਹ ਡੈਥ ਇਹਨਾਂ ਦੀ ਕਿੱਥੇ ਹੁੰਦੀ ਹੈ, ਇੰਡੀਆ ਜਾਂ ਕੈਨੇਡਾ 'ਚ? ਕੈਨੇਡਾ 'ਚ ਹੀ ਹੁੰਦੀ ਡੈਥ ਇਹਨਾਂ ਦੀ। ਓ ਕੈਨੇਡਾ ਵਿੱਚ ਹੁੰਦੀ ਆ? ਹਾਂਜੀ ਮੈਂ ਬੋਡੀ ਲੈ ਕੇ ਗਈ ਆ। ਅੱਛਾ, ਤੁਸੀਂ ਸੰਸਕਾਰ ਉੱਥੇ ਜਾ ਕੇ ਕੀਤਾ ਆ? ਹਾਂਜੀ ਸੰਸਕਾਰ ਉੱਥੇ ਜਾ ਕੇ ਕੀਤਾ, ਮੈਂ ਬੋਡੀ ਇੱਥੋਂ ਲੈ ਕੇ ਗਈ ਆ, ਕਿਉਂਕਿ ਮੈਂ ਜਿੱਦਾਂ ਮੇਰੇ ਦਿਲ 'ਚ ਸੀ ਵੀ ਮੈਂ ਇਹਦਾ ਡੈਡ ਉੱਥੇ ਆ ਤੇ ਸਿਸਟਰ ਉੱਥੇ ਆ, ਉਹਨਾਂ ਕੋਲ। ਮੈਂ ਤੁਸੀਂ ਬੜੇ ਪਿਆਰ ਨਾਲ ਰਹੇ ਆ, ਸਤਿਕਾਰ ਨਾਲ ਰਹੇ ਇੱਕ ਦੂਜੇ ਨਾਲ, ਬੜਾ ਪਿਆਰ ਕੀਤਾ। ਹਾਂਜੀ ਹਾਂਜੀ ਬਹੁਤ ਸਤਿਕਾਰ ਨਾਲ ਸੀ। ਹਾਂਜੀ ਮੈਂ ਆਪਣੇ ਤੋਂ ਬਹੁਤ ਸਤਿਕਾਰ ਆਪਣੇ ਡੈਡੀ ਦਾ ਤੇ ਆਪਣੀ ਨਨਾਣ ਦਾ ਕੀਤਾ। ਤੁਸੀਂ ਤੁਹਾਡੇ ਹਸਬੰਡ ਵੀ ਤੁਹਾਨੂੰ ਪੂਰਾ ਪਿਆਰ ਕਰਦਾ ਸੀ? ਹਾਂਜੀ ਬਹੁਤ ਜ਼ਿਆਦਾ, ਸਾਡਾ ਤਾਂ ਫੈਮਿਲੀ ਰਿਲੇਸ਼ਨ ਬਹੁਤ ਜ਼ਿਆਦਾ ਸੀ। ਹਾਂਜੀ ਤੁਹਾਨੂੰ ਮਿਲੇ ਕਿੱਦਾਂ ਸੀ ਵਿਆਹ ਕਰਨ ਤੋਂ ਪਹਿਲਾਂ? ਜਿੱਦਾਂ ਸਾਨੂੰ ਕਿਸੇ ਨੇ ਜਿੱਦਾਂ ਦੱਸ ਪਾਈ ਸੀ। ਤੁਸੀਂ ਲੋੜਵੰਦ ਸੀ, ਉਹ ਵੀ ਲੋੜਵੰਦ ਸੀ? ਨਹੀਂ ਉਹ ਜਿੱਦਾਂ ਹੀ ਕੱਚੇ ਸੀ ਤੇ ਕਹਿੰਦੇ ਸੀ ਵੀ ਜਿੱਦਾਂ ਮੈਂ ਸਾਰਾ ਕੁਛ ਦੱਸਿਆ ਸੀ ਵੀ ਮੇਰੇ ਕੋਲ ਬੇਟਾ ਆ, ਸਾਰਾ ਕੁਛ ਜਿੱਦਾਂ ਦੱਸ ਕੇ ਗੱਲ ਹੋਈ ਸੀ, ਉਹ ਕਹਿੰਦੇ ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਮੈਨੂੰ ਕੋਈ ਪ੍ਰੋਬਲਮ ਨਹੀਂ। ਕਿੰਨੇ ਸਾਲੋਂ ਕੈਨੇਡਾ ਰਹਿੰਦੇ ਨੂੰ? ਮੈਨੂੰ 31 ਸਾਲ ਹੋ ਗਿਆ, ਮੈਂ 91 ਦੀ ਆਈ ਆ। ਤੁਹਾਡੇ ਕੋਲ ਆਪਣਾ ਘਰ ਹੈ ਕੋਈ? ਹਾਂਜੀ ਮੇਰੇ ਕੋਲ ਆਪਣਾ ਘਰ ਆ। ਕੰਮ ਕਰਦੇ ਹੋ ਆਪ ਜੀ? ਹਾਂਜੀ ਕੰਮ ਕਰਦੀ ਆ। ਜ਼ਿੰਦਗੀ ਵਿੱਚ ਤੁਸੀਂ ਕਿੰਨੇ ਦੁੱਖ ਭੋਗੇ? ਮੈਨੂੰ ਬੜਾ ਦੁੱਖ ਹੈ ਜੀ, ਮੈਂ ਹਮਦਰਦੀ ਦੁੱਖ ਤਾਂ ਭਾਜੀ ਅੱਜ ਤੱਕ ਭੋਗ ਰਹੀ ਆ।
चलो हुण की कर सकदे भैणे दुख सुण नूं तुहाडे बैठ तैयार है। ਹਾਂਜੀ ਕੁਲਵੀਰ, ਫਿਰ ਤੁਹਾਡੀ ਸ਼ਾਦੀ ਹੁੰਦੀ ਆ, ਤੁਹਾਡੇ ਹਸਬੰਡ ਦੀ ਡੈਥ ਹੋ ਜਾਂਦੀ ਹੈ ਦੂਜੇ ਦੀ, ਔਰ ਕਿੰਨੀ ਪ੍ਰੋਬਲਮ ਆ, ਔਰ ਤੁਸੀਂ ਆਪਣੇ ਹਸਬੰਡ ਦੀ ਬੋਡੀ ਲੈ ਕੇ ਜਾਂਦੇ ਹੋ ਹਾਂਜੀ ਇੰਡੀਆ, ਉੱਥੇ ਜਾ ਕੇ ਤੁਸੀਂ ਸੰਸਕਾਰ ਕਰਦੇ ਹੋ, ਉਸ ਵੇਲੇ ਸਹੁਰਾ ਸਾਹਿਬ ਜਿੰਦੇ ਆ, ਕਿੰਨਾ ਸਮਾਂ ਰਹੇ ਆ ਤੁਸੀਂ? ਸਾਰੀਆਂ ਰਸਮਾਂ ਪੂਰੀਆਂ ਕਰਕੇ ਆਏ ਹੋ ਨਨਾਣ? ਹਾਂਜੀ ਮੈਂ 10 ਵੀਕਾਂ ਰਹਿ ਕੇ ਆਈ ਆ, ਮੈਂ ਸਾਰੀਆਂ ਰਸਮਾਂ ਕਰਕੇ ਪੂਰੀਆਂ ਤੇ ਫਿਰ ਆਈ ਆ, ਪੇਪਰ ਵੀ ਕਢਾਇਆ ਸੀ ਮੇਰੇ ਸਹੁਰੇ ਨੇ। ਇਹ ਨਨਾਣ ਦੀ ਪਿਕਚਰ ਹੈ ਜੋ ਸਿੱਧ ਸਾਹਿਬ ਤੁਹਾਨੂੰ ਮਿਲੀ ਆ? ਸਾਰੀ ਕਮਾਈ ਇੰਡੀਆ ਭੇਜਦੇ ਰਹੇ ਜਿੱਦਾਂ ਮਾਰਨ ਤੋਂ 2 ਵੀਕਾਂ ਪਹਿਲਾਂ ਵੀ ਮੇਰੇ ਸਹੁਰੇ ਨੇ 2 ਖਾਤੇ, ਇੱਕ ਖਾਤਾ ਪੌਣੇ 2 ਖਾਤੇ ਜਿੱਦਾਂ ਵੀ ਖਰੀਦੇ ਸੀਗੇ ਭੈਣ ਨਿਹਾਲੂ ਆ, ਤੇ ਮੇਰੇ ਹਸਬੈਂਡ ਦੀ 2 ਵੀਕਾਂ ਬਾਅਦ ਮੌਤ ਹੋ ਜਾਂਦੀ ਆ ਤੇ ਇਸ ਬਿਮਾਰੀ ਕਰਕੇ ਜੀ। ਤੇ ਪਹਿਲਾਂ ਉਹਨਾਂ ਦੀ ਜਿੱਦਾਂ ਉਂਗਲੀ ਕੱਟ ਹੋ ਗਈ ਸੀਗੀ ਇੱਕ ਹਫ਼ਤਾ ਪਹਿਲਾਂ ਕੰਮ ਤੇ ਹੀ। ਮੈਂ ਸਮਝਿਆ ਸਾਰੀ ਤੁਹਾਡੀ ਗੱਲ ਨੂੰ, ਟੋਟਲੀ ਸਮਝ ਚੁੱਕਾ। ਮੈਂ ਹੁਣ ਇਹ ਜਾਣਨਾ ਚਾਹੁੰਦਾ ਤੁਹਾਡੇ ਕੋਲੋਂ ਕਿ ਤੁਸੀਂ ਮੈਨੂੰ ਦੱਸੋ ਬੀਬਾ ਕਿ ਤੁਹਾਡੇ ਨਾਲ ਧੋਖਾ ਜਿਹੜਾ ਆ, ਤੁਹਾਡੀ ਜਿਹੜੀ ਕਿੰਨੀ ਜ਼ਮੀਨ ਕਿੰਨੀ ਸੀ ਤੁਹਾਡੀ? ਜ਼ਮੀਨ ਸਾਡੀ ਸੀਗੀ ਜੋ ਮੈਨੂੰ ਮੇਰੇ ਸਹੁਰਾ ਸਾਹਿਬ ਕਹਿੰਦੇ ਸੀ ਵੀ 18-19 ਖੱਤੇ ਜ਼ਮੀਨ ਦੇ, ਕਿਉਂਕਿ ਮੈਂ ਇਹਦੇ ਵਿੱਚ ਮੈਂ ਆਪਣੇ ਸਹੁਰੇ ਦੀ ਇੰਨੀ ਇੱਜ਼ਤ ਕਰਦੀ ਸੀਗੀ ਜੋ ਡੈਡੀ ਕਹਿੰਦੇ ਆ ਠੀਕ ਹੀ ਆ। ਤੁਸੀਂ ਜਦੋਂ 10-12 ਹਫ਼ਤੇ ਲੈ ਕੇ ਆਏ ਹੋ ਤਾਂ ਤੁਸੀਂ ਫਿਰ ਬਾਅਦ ਵਿੱਚ ਜ਼ਮੀਨ ਜਿਹੜੀ ਆ ਉਹ ਤੁਹਾਡੇ ਨਾਂ ਨਹੀਂ ਹੋਈ ਫਿਰ? ਤੁਸੀਂ ਮੇਰੇ ਹਸਬੈਂਡ ਦੇ ਨਾਂ 3-3.5 ਖੱਤੇ ਸੀਗੇ ਉਹ ਮੈਂ ਕਰਾਏ ਆ, ਉਹਦੇ ਵਿੱਚ ਵੀ ਜਿਹੜਾ ਪਿੰਡ ਦਾ ਨੰਬਰ ਸੀਗਾ ਨਾ ਉਹਨੇ ਮੇਰੇ ਨਾਲ ਧੋਖਾ ਕੀਤਾ, ਉਹਨੇ ਮੇਰੇ ਤੋਂ ਪੈਸੇ ਲੈ ਲਏ ਤਾਂ ਮੈਨੂੰ ਗਲਤੀ ਫਰਦਾਂ ਬਣਾ ਕੇ ਦਿੱਤੀਆਂ, ਸਟੈਂਪਾਂ ਲਵਾ ਕੇ ਦਿੱਤੀਆਂ, ਮੈਂ ਇੱਥੇ ਆ ਗਈ। ਤੁਹਾਡੇ ਉਸ ਪਿੰਡ ਦੇ ਲੰਬੜਦਾਰ ਨੇ? ਉਸ ਪਿੰਡ ਦੇ ਲੰਬੜਦਾਰ ਨੇ, ਉਸ ਤੋਂ ਬਾਅਦ ਵਿੱਚ ਮੇਰਾ ਨਹੀਂ ਹੋਲਡਰ ਲੰਬੜਦਾਰ ਨੇ ਕੀ ਕੀਤਾ ਤੁਹਾਡੇ ਨਾਲ? ਗਲਤ ਪੇਪਰ ਬਣਾ ਕੇ ਦਿੱਤੇ, ਹੁਣ ਮੈਨੂੰ ਤਾਂ ਪਤਾ ਨਹੀਂ ਸੀ ਵੀ ਜ਼ਮੀਨ ਦੇ ਪੇਪਰ ਕੀ ਚੀਜ਼ ਹੁੰਦੀ ਹੈ ਹਨਾ। ਮੈਂ ਇੱਥੇ ਆ ਕੇ ਆਪਣੇ ਬ੍ਰਦਰ ਨੂੰ ਦਿਖਾਲੇ, ਉਹਨਾਂ ਨੂੰ ਇੱਕ ਕਹਿੰਦਾ ਵੀ ਚੱਲ ਮੈਨੂੰ ਜਾ ਕੇ ਗਿਆ ਗੋ। ਕੀ ਨਾਮ ਸੀ ਲੰਬੜਦਾਰ ਦਾ? ਇਹ ਪਿੰਡ ਟੁੱਟਾਂ ਦਾ ਲੰਬੜਦਾਰ ਦਾ ਟੁੱਟ ਕਲਾ ਆ, ਟੁੱਟ ਪੈਣਾ ਲੰਬੜਦਾਰ, ਕੀ ਨਾਮ ਇਹਦਾ? ਨਾਮ ਹੈ ਪਤਾ ਕਰਕੇ ਦੱਸ ਸਕਦੀ ਹਾਂ, ਮੈਨੂੰ ਨਾਂ ਨਹੀਂ ਪਤਾ ਇਹਦਾ। ਤੁਹਾਨੂੰ ਪਤਾ ਨਹੀਂ? ਦੇਖੋ ਸਾਈਨ ਕੀ ਕੀਤੇ ਹੈ ਪਤਾ ਨਹੀਂ ਤੁਹਾਨੂੰ? ਉਹ ਮੋਹਰ ਹੀ ਆ ਕੱਲੀ, ਕੱਲ ਉਹਨੇ ਮੈਨੂੰ ਮੇਰੇ ਨਾਲ ਫਰੋਡ ਕੀਤਾ, ਮੇਰੇ ਤੋਂ ਪੈਸੇ ਲੈ ਲਏ ਜਿਸ ਦਿਨ ਮੈਂ ਆਉਣਾ ਸੀ ਸ਼ਾਮ ਨੂੰ। ਕਿੰਨੇ ਪੈਸੇ ਲਏ ਹੋਣ ਤੁਹਾਡੇ ਤੋਂ? ਦੇਖੋ ਉਹਨੇ 10,000 ਰੁਪਏ ਲਿਆ। 10,000 ਕਾਹਦੇ ਲਏ ਲੰਬੜਦਾਰ ਨੇ? ਪੇਪਰ ਬਣਾਉਣ ਦਾ। ਪੇਪਰ ਕਾਹਦੇ ਬਣਾਏ ਆ? ਪੇਪਰ ਜ਼ਮੀਨ ਦੇ ਬਣਾਏ ਸੀ ਵੀ ਤੇਰੇ ਨਾਲ ਜ਼ਮੀਨ ਕਰਤੀ ਆ। ਉਹ ਤਾਂ ਆਟੋਮੈਟਿਕਲੀ ਜਦੋਂ ਹਸਬੈਂਡ ਡੈਥ ਹੋ ਜਾਣੀ ਹੈ ਤਾਂ ਪਟਵਾਰੀ ਨੇ ਤੁਹਾਡਾ ਨਾਂ ਇੰਤਕਾਲ ਹੋ ਜਾਂਦਾ ਫਿਰ। ਮੈਨੂੰ ਭਾਜੀ ਇਸ ਬਾਰੇ ਕੁਛ ਨਹੀਂ ਸੀ ਪਤਾ, ਮੈਂ ਪੇਪਰ ਲੈ ਕੇ ਆ ਗਈ। ਸੋ ਤੁਹਾਡੇ 18 ਖੇਤ ਸੀ, ਤੁਹਾਡੇ ਸਹੁਰਾ ਜਿੰਦਾ ਸੀਗਾ? ਮੇਰਾ ਸਹੁਰਾ ਜਿੰਦਾ ਸੀ। ਓਕੇ, ਤਾਂ ਤੁਹਾਡੇ ਸਹੁਰੇ ਨੇ ਕਹਿਤਾ ਸੀਗਾ ਕਿ ਆ ਜ਼ਮੀਨ ਬੇਟਾ ਤੇਰੀ ਆ 18 ਖੇਤ? ਹਾਂਜੀ, ਉਦੋਂ ਜਦ ਮੈਂ ਬੋਡੀ ਲੈ ਕੇ ਗਈ ਆ ਉਹ ਬਾਰ ਬਾਰ ਇਹੀ ਗੱਲ ਕਹਿ ਗਏ, ਮੇਰੇ ਬ੍ਰਦਰ ਨੂੰ ਵੀ ਇਹੀ ਗੱਲ ਕਹੀ ਕਿ ਜੋ ਹੈਗਾ ਕੁਲਵੀਰ ਦਾ ਹੀ ਆ, ਵੀ ਬਾਕੀ ਰਿਸ਼ਤੇਦਾਰ ਤਾਂ ਬਾਅਦ ਦੀ ਗੱਲ ਆ, ਮੇਰੀ ਨੂੰਹ ਵੀ ਇਹੀ ਆ, ਮੇਰੀ ਧੀ ਵੀ ਇਹੀ ਆ, ਮੇਰੇ ਕੋਲ 2 ਧੀਆਂ ਹੋ ਗਈਆਂ। ਉਸ ਤੋਂ ਬਾਅਦ ਵਿੱਚ ਹੌਲੀ ਹੌਲੀ ਜੇ ਉਹ ਚੇਂਜ ਹੋਇਆ ਤਾਂ ਮੈਨੂੰ ਨਹੀਂ ਪਤਾ, ਪਰ ਮੈਂ ਜਦ ਜਾਂਦੀ ਸੀ ਮੇਰੇ ਨਾਲ ਬਹੁਤ ਰਿਸਪੈਕਟ ਕਰਦੇ ਸੀ, ਮੈਂ ਵੀ ਉਹਨਾਂ ਦੀ ਕਰਦੀ ਸੀ, ਰਹਿੰਦੀ ਸੀ ਮਹੀਨਾ ਮਹੀਨਾ ਜਾ ਕੇ, ਮੈਂ ਆਪਣੇ ਹਸਬੈਂਡ ਤੋਂ ਬਾਅਦ ਤਕਰੀਬਨ ਹਰੇਕ ਸਾਲ ਹੀ ਜਾਂਦੀ ਸੀ। ਤੁਹਾਡੇ ਜੱਦੀ ਖੇਤ ਕਿੰਨੇ ਸੀਗੇ? ਜੱਦੀ ਖੇਤ ਕਿੰਨੇ ਤੁਹਾਡੇ ਬਜ਼ੁਰਗਾਂ ਦੇ? ਜੱਦੀ ਸਾਡੇ 5 ਕਹਿੰਦੇ ਆ, ਸਾਡੇ 5 ਜਿਹੜੇ ਖੇਤ ਆ ਉਹਨਾਂ ਵਿੱਚੋਂ ਜਿਹੜੀ ਤੁਹਾਡੀ ਨਨਾਣ ਹੈ ਉਹ ਕਾਨੂੰਨ ਦੇ ਮੁਤਾਬਕ ਆਪਣਾ ਹਿੱਸਾ ਲੈ ਸਕਦੀ ਆ? ਹਾਂਜੀ ਹਾਂਜੀ। ਉਹ ਕਿੰਨੇ ਖੇਤ ਲੈ ਗਈ? ਉਹ ਤਾਂ ਲੈ ਗਈ ਆ ਬਹੁਤ, ਜਿੱਦਾਂ ਸਾਡੇ ਜਿਹੜੇ 15-16 ਖੱਤੇ ਸੀ ਉਹ ਵੀ ਲੈ ਗਈ ਆ, ਇਸ ਵੇਲੇ ਉਹਦੇ ਕੋਲ ਹੀ ਆ, ਮੈਨੂੰ ਤਾਂ 3.5 ਖੱਤੇ ਹੀ ਮਿਲੇ ਸੀ ਜਿਹੜੇ ਮੇਰੇ ਹਸਬੈਂਡ ਨੇ ਨਾ ਖਰੀਦ ਸੀਗੀ, ਉਹ ਖਰੀਦਿਓ ਸੀ ਉਹਨੇ। ਜਿਹੜੇ ਖਰੀਦੇ ਸੀਗੇ ਉਹ 16 ਖੱਤੇ ਉਹ ਕਿੱਥੇ ਗਏ ਫਿਰ? ਉਹ ਉਹਨਾਂ ਕੋਲ ਹੀ ਆ। ਜਦੋਂ ਖਰੀਦੇ ਆ ਤਾਂ ਉਹਦੇ ਵਿੱਚ ਤੁਹਾਡਾ ਨਾਂ ਨਹੀਂ ਸੀਗਾ? ਮੇਰਾ ਉਹ ਜਿੱਦਾਂ ਮੇਰੇ ਵਿਆਹ ਤੋਂ ਪਹਿਲਾਂ ਦੇ ਖਰੀਦੇ ਸੀ, 2 ਖੱਤੇ ਖਰੀਦੇ ਸੀਗੇ ਇਹਦੇ ਮਰਨ ਤੋਂ 2 ਹਫ਼ਤੇ ਪਹਿਲਾਂ ਨਿਹਾਲੂਵਾਲ ਪਿੰਡ, ਤੇ ਉਹ ਮੇਰੇ ਜਿੱਦਾਂ ਹਸਬੈਂਡ ਨੇ ਰਿਸਪੈਕਟ। ਤੁਹਾਡਾ ਵਿਆਹ 2005 ਵਿੱਚ ਹੁੰਦਾ, 2005 ਤੋਂ ਬਾਅਦ ਵੀ ਖੇਤ ਖਰੀਦੇ ਉਹਨੇ? ਹਾਂਜੀ ਖਰੀਦੇ ਆ। ਹਾਂਜੀ, ਕਿੰਨੇ ਖਰੀਦੇ ਆ ਉਹ?
ਮੈਨੂੰ ਦੋਵਾਂ ਦਾ ਤਾਂ ਪਤਾ ਆ। ਅੱਛਾ, ਪੌਣੇ ਦੋ ਖਤਿਆਂ ਦਾ। ਤੇ ਤੁਹਾਨੂੰ ਹੁਣ ਕਿੰਨੇ ਖਰੀਦ ਦਿੱਤੇ ਆ? ਮੈਨੂੰ 3.25 ਦਿੱਤੇ ਆ। ਤੇ ਬਾਕੀ ਦੇ ਖੇਤ ਜਿਹੜੇ ਆ ਸਾਰੇ ਹੜੱਪ ਗਏ ਨਨਾਣ? ਬਾਕੀ ਇੱਕ ਨਨਾਣ ਆ, ਇੱਕ ਮਾਮੇ ਦੀ ਕੁੜੀ ਆ, ਉਹ ਜਿੱਦਾਂ ਵਿਆਹ ਵਾਲੀ ਤਕਰੀਬਨ ਲਿਆਂਦੀ ਸੀਗੀ, ਪਤਾ ਨੀ ਕਿਹੜੇ ਰੀਜਨ ਨਾਲ ਲਿਆਂਦੀ ਸੀ। ਸੱਸ ਮੇਰੀ ਮਰ ਗਈ ਆ, ਮੈਂ ਇਹਦੇ ਤੇ ਵੀ ਕਰਨਾ ਚਾਹੁੰਦੀ ਆ, ਕਿਉਂਕਿ ਜਦ ਮੇਰਾ ਸਹੁਰਾ ਜਵਾਨ ਆ ਉਹ ਉੱਥੇ ਕੀ ਕਰ ਰਹੀ ਸੀ ਜਦ ਉਸ ਘਰ ਵਿੱਚ ਲੇਡੀ ਹੈ ਨੀ ਸੀ। ਉਹ ਕੁੜੀ ਕੌਣ ਆ, ਕਿਹੜੇ ਮਾਮੇ ਦੀ ਕੁੜੀ ਆ ਉਹ? ਉਹ ਮੇਰੇ ਹਸਬੈਂਡ ਦੇ ਮਾਮੇ ਦੀ ਕੁੜੀ ਆ। ਤੁਹਾਡੇ ਹਸਬੈਂਡ ਦੇ ਮਾਮੇ ਦੀ ਕੁੜੀ? ਹਾਂਜੀ, ਆਟੋਰੇ ਨਾਲ ਕਰਤਾ ਮੇਰੇ ਸਹੁਰੇ ਨੇ। ਤੁਹਾਡੇ ਸਹੁਰੇ ਨੇ ਉਹਨੇ ਉਹਦੇ ਨਾਂ ਜ਼ਮੀਨ ਕਰਤੀ ਫਿਰ ਬਸੀਤ ਵਿੱਚ? ਹਾਂਜੀ। ਜਿਹੜਾ ਤੁਹਾਡਾ ਸਹੁਰਾ ਆ ਉਹ ਜ਼ਮੀਨ ਕਰ ਸਕਦਾ ਆ ਜਿਹੜੀ ਉਹਦੀ ਜੱਦੀ ਆ? ਹਾਂਜੀ, ਜੱਦੀ ਮੈਨੂੰ ਨੀ ਭਾਜੀ ਪਤਾ, ਇਹਨਾਂ ਕਾਨੂੰਨਾਂ ਬਾਰੇ ਕੁਛ ਨੀ ਪਤਾ। ਮੈਂ ਤਾਂ ਤੁਹਾਡਾ ਸ਼ੋਅ ਸੁਣ ਕੇ ਜਿਹੜੀ ਜ਼ਮੀਨ ਤੁਹਾਡੇ ਸਹੁਰੇ ਨੇ ਲਈ ਆ, ਸਹੁਰੇ ਨੇ ਆਪ ਲਈ ਆ, ਉਹ ਜਿਹਨੂੰ ਮਰਜ਼ੀ ਦੇ ਸਕਦਾ, ਜਿਹੜੀ ਜੱਦੀ ਆ ਉਹ ਨੀ ਦੇ ਸਕਦਾ ਉਹ? ਹਾਂਜੀ, ਉਹਨੇ ਸਾਰੀ ਦੇਤੀ ਆ। ਹੁਣ ਘਰ ਸੀਗਾ, ਮੈਂ ਘਰ ਵੀ ਨੀ ਜਾ ਸਕਦੀ। ਤੁਹਾਡੀ ਜੱਦੀ ਜ਼ਮੀਨ ਕਿੰਨੀ ਸੀ ਤੁਹਾਡੇ ਸਹੁਰੇ ਦੀ? ਤੁਹਾਡੇ ਜਿਹੜੇ ਤੁਹਾਡਾ 5.5 ਖੱਤੇ ਕਹਿੰਦੇ? ਹਾਂਜੀ, 5.5 ਖੱਤੇ ਦੇ ਲੋਕ ਤੁਹਾਨੂੰ, ਅੱਧੇ ਤੁਹਾਨੂੰ ਆ ਗਿਆ, ਅੱਧੇ ਤੁਹਾਡੀ ਨਨਾਣ ਨੂੰ ਆ ਗਿਆ, ਤੇ ਬਾਕੀ ਜਿਹੜੇ ਖੇਤ ਆ ਉਹ ਤੁਹਾਡੇ ਹਸਬੈਂਡ ਦੇ ਸੀਗੇ? ਹਾਂਜੀ, ਜਿਹੜੇ ਹੁਣ ਖਰੀਦੇ ਸੀ ਉਹ ਮੇਰੇ ਹਸਬੈਂਡ, ਤਾਂ ਇੱਥੋਂ 15 ਸਾਲਾਂ ਦੀ ਕਮਾਈ ਪੈਣੀ ਮੇਰੇ ਹਸਬੈਂਡ ਨੇ ਉੱਥੇ ਭੇਜੀ ਆ। ਤੇ ਉਹ ਖੇਤ ਸਾਰੇ ਤੁਹਾਡੇ ਹਸਬੈਂਡ ਨਾਲ ਸੀ, ਤੁਸੀਂ ਚੈੱਕ ਕੀਤਾ? ਨਹੀਂ ਨਹੀਂ, ਮੇਰੇ ਹਸਬੈਂਡ ਦੇ ਨਾਂ ਨਹੀਂ ਹੈਗੇ, ਉਹ ਮੇਰੇ ਸਹੁਰੇ ਦੇ ਨਾਂ ਹੀ ਕਰਾਉਂਦਾ ਰਿਹਾ, ਕਿਉਂਕਿ ਉਹਦੇ ਮਨ ਚ ਇਹੀ ਸੀ ਵੀ ਮੇਰਾ ਡੈਡ ਦੇ ਮਨ ਚ ਆਵੇ ਨਾ ਕੋਈ ਗੱਲ। ਅੱਛਾ, ਮਤਲਬ ਕਿ ਉਹ ਖੇਤ ਔਰ ਆਪਣੇ ਫਾਦਰ ਦੇ ਨਾਂ ਤੇ ਕਰਾਉਂਦਾ ਰਿਹਾ? ਹਾਂਜੀ, ਵੀ ਜਦੋਂ ਉਹ ਡੈਡੀ ਖਰੀਦਦੇ ਸੀ ਤਾਂ ਡੈਡੀ ਆਪਣੇ ਨਾਲ ਹੀ ਕਰਾਉਂਦੇ ਰਹੇ ਆ। ਸੋ ਹੁਣ ਡੈਡੀ ਤੁਹਾਡੇ, ਜਦੋਂ ਤੁਸੀਂ ਡੈਥ ਹੋਈ ਤੁਹਾਡੇ ਹਸਬੈਂਡ ਦੀ, ਉਦੋਂ ਉਹਦੇ ਨਾਂ ਤੇ ਕਿੰਨੀ ਜ਼ਮੀਨ ਸੀ ਜਿਹੜੀ ਜੱਦੀ ਸੀ? ਉਹੀ ਸੀਗੀ? ਉਹਦੇ ਨਾਲ 3.75 ਖੱਤੇ ਜ਼ਮੀਨ ਦੇ ਸੀ ਜਿਹੜੇ ਤੁਹਾਨੂੰ ਮਿਲ ਗਿਆ ਆ? ਜਿਹੜੇ ਮੈਨੂੰ ਮਿਲ ਗਏ ਆ। ਤੇ ਜਿਹੜੀ ਇਹਨਾਂ ਨੇ ਖਰੀਦੀ ਸੀਗੀ ਉਹ ਕਾਨੂੰਨ ਦੇ ਮੁਤਾਬਕ ਤੁਹਾਡਾ ਕੋਈ ਹੱਕ ਨਹੀਂ ਗਾ, ਉਹ ਆਪਣੀ ਮਰਜ਼ੀ ਦੇ ਨਾਲ ਨਨਾਣ ਨੂੰ ਦੇ ਗਿਆ, ਆਪਣੀ ਕੁੜੀ ਨੂੰ ਦੇ ਗਿਆ, ਜਾਂ ਉਹ ਮਾਮੇ ਦੀ ਕੁੜੀ ਨੂੰ ਦੇ ਗਿਆ? ਖਰੀਦੀ ਦੇ ਵਿੱਚ ਹੁਣ ਭਾਜੀ ਮੈਨੂੰ ਮੇਰਾ ਫੇਰ ਨਹੀਂ ਹੋ ਰਿਹਾ, ਕਿਉਂਕਿ ਮੈਂ ਮੇਰੇ ਘਰ ਵਾਲੇ ਨੇ ਸਾਰੀ ਕਮਾਈ ਕੀਤੀ ਆ। ਆਈ ਨੋ, ਬਟ ਹੁਣ ਟੈਕਨੀਕਲ ਤੌਰ ਤੇ ਹੁਣ ਇਹ ਤੁਸੀਂ ਕੋ ਵਕੀਲ ਕੀਤਾ ਆ? ਹਾਂਜੀ, ਅਸੀਂ ਕੇਸ ਕੀਤਾ ਆ। ਤੁਹਾਡੀ ਨਨਾਣ ਤੁਹਾਡੇ ਨਾਲ ਬੋਲਦੀ ਨੀਗੀ? ਨਹੀਂ ਬੋਲਦੀ ਆ, ਮੈਂ ਫੋਨ ਕਰਾਂ ਤਾਂ ਕਰਾਂ, ਨਹੀਂ ਤਾਂ ਨਹੀਂ। ਓਕੇ, ਤੁਹਾਡਾ ਨੰਬਰ ਆਇਆ ਉਹਨਾਂ ਦਾ? ਹਾਂ, ਨੰਬਰ ਮੈਂ, ਹਾਂਜੀ ਮੈਂ ਨੰਬਰ ਨਾਲ ਭੇਜਿਆ, ਫੋਟੋ ਤੇ ਨੰਬਰ ਭੇਜਿਆ। ਸਿਰ ਸਾਹਿਬ ਨੰਬਰ ਇੱਕ ਮਿੰਟ ਡਾਲ ਕਰੋ ਪਲੀਜ਼ ਕੁਇਕ। ਆਓ, ਜਦੋਂ ਤੁਸੀਂ ਸਿਹਤ ਬਣਾਉਣ ਬਾਰੇ ਸੋਚੋ ਤਾਂ ਕਣਕ ਦਾ ਆਟਾ, ਅੱਜ ਤੁਸੀਂ ਸ਼ਾਪਿੰਗ ਕਰਨੀ ਆ ਤਾਂ ਸਿਹਤ ਬਣਾਓ, ਤਾਕਤਵਰ ਆਟਾ ਕਣਕ ਦਾ ਲੈ ਕੇ ਆਓ। ਸ਼ੇਅਰ ਵਾਈਟ ਹੋਲ ਵੀਲ ਆਟਾ ਫਾਈਬਰ ਵਾਲਾ ਲੈ ਕੇ ਆਓ, ਸ਼ੇਅਰ ਆਟਾ ਹੋਲ ਵੀਲ ਆਟਾ ਫਾਈਬਰ ਵਾਲਾ ਲੈ ਕੇ ਆਓ। ਸੋ ਤੁਹਾਡੇ ਘਰ ਦੇ ਵਿੱਚ ਨੈਕਸਟ ਆਟਾ, ਹਰ ਘਰ ਦੇ ਵਿੱਚ ਰਸੋਈ ਵਿੱਚ ਆਟਾ, ਸ਼ੇਅਰ ਆਟਾ ਹੈ, ਚਾਹੇ ਕੈਨੇਡਾ ਚਾਹੇ ਅਮਰੀਕਾ ਆ, ਇਹ ਗੁੰਨਣ ਨੂੰ ਬੜਾ ਆਸਾਨ ਹੈ ਅਤੇ ਜਲਦੀ ਰੋਟੀ ਬਣਦੀ ਹੈ, ਅਤੇ ਪਰੌਂਠਾ ਖਾਓ, ਰੋਟੀ ਖਾਓ, ਫੁਲਕਾ ਖਾਓ, ਕੁਝ ਵੀ ਖਾਓ,